हुकूमत अंग्रेज की थी, जिथे कतल होया था उत्थे फांसी गड्डी। काम किया गड्डी दा लाइना बिछाइया, नहरा कढ़िया, नहरा सानू मुरब्बे दिते। साहब मैनू कोई इलम नहीं, और मेरी माँ मेरी नानी गल कर दे तो मेरा नाना और मेरा मामा उस मौत मरिया, उस पलेख च मरिया। मेरा नाना मेरा मामा अच्छा उस बीमारी च। हाँ जी हाँ, वो मेरी नानी गल कर दी थी। अच्छा अच्छा, भाई तेरा मामा और तेरा नाना उस पलेख च मरे हैं। वो फिर पाकिस्तान अपना वंड तो पहला दी गल है ना, काफी काफी पहले दी। तारीक फलाने महीने तक निकाह होगा फिर नहीं होने देने। अच्छा, तू बच्चा चके अपनी भैन को तुर पाया, भैन तेरे को तुर पाई। अच्छा, सर बच्चा निकाह हो गया, मेरा ददा निकाह हो गया। पानी एक पड़ाता, अच्छा एक पड़ाता, यानी कि बहुत कंट्रोल सी होना, बहुत कंट्रोल किया, बहुत कंट्रोल। अच्छा, बारह चपाही झाड़े च, हाँ, छे मुसलमान छे हिंदू। अच्छा, थाना बड़ा मुसलमान छोटा हिंदू है। अच्छा, की काम किए उन्होंने, कोई अच्छे कोई अंग्रेजे, हाँ तरक्की वाले केड़ा केड़ा काम, अंग्रेजे काम किया गड्डी दा लाइना बिछाइया, हां नहरा कढ़िया, नहरा सानू मुरब्बे दिते, आहा आबाद किया रकबा, आबाद किया, हां जी ऐलान कर दे साडे जाके पे ले लाओ, आरो मुरब्बे ले लाओ। अच्छा, आरो मुरब्बे ले लाओ, साडी बुढ़ पिछली बुढ़ फसी हुई थी, पिछली फसी हुई तो उन्होंने सर कर दी। अच्छा, यानी कि काम भी उन्होंने किया, बड़े किए उन्होंने, अंग्रेज ने काम छड़ के चला गया सब कुछ। हाँ, गड्डी तेरी चलती पई है, सड़क तेरिया चलदिया पई है, मेरा तेरिया चलदी पई है, केड़ी पाकिस्तान ने यार कढ़ी है, कोई ये मैनू दसो, इको यार लिंक जड़ी है, ये भी उन्होंने लिखी हुई। अच्छा, लिखी हुई थी, लिखी हुई थी। अच्छा अच्छा, तू नवी नवी गल दी दस, तू मैनू नवी दस, दस तू कहे मुसलमानों ने किया। सही गल, सही गल, बस पाकिस्तान आबाद कर गए, हो आबाद कर गए। हाँ, सोने की चिड़िया बना गए जी। मैं कहता इसे वर्गा मुल्क कोई है ही नहीं। हाँ, जेड़ा साडा पाकिस्तान है ना, हाँ साडे पाकिस्तान वर्गा कोई मुल्क है नहीं। सही, अच्छा वंड तो असल पंजाब की हुई है ना, असल पंजाब की हुई, तो बड़े सलूक ना रहते सिख सरदार मुसलमान सब भाई। यार मैं हज नू गया है। हाँ, मैं हज नू गया तो मैं इस तरह नमाज पढ़ के जोर दी बैठा है। अच्छा, असि बैठे एक जिक्र हूँ बैठे आप। अच्छा, बटा शटा मारते हैं, मैं इवें निकल गया बाहर। अच्छा, एवं बाजार में जाता जाता एक बंदे एक पांच सात बैठे इकट्ठे हो गए कमरे के बच्चे, वो गल्ला कर बोलन साडे वांगू। अच्छा, मैं जाके सलाम अलैकुम ले। अच्छा, वालेकुम सलाम। हां आ भाई जवान, हां साहब आ जाओ बैठे। अच्छा, मैं उन्होंने पूछा, मैं भाई तुसी केड़े इलाके दे बंदे हो? ठीक है। और मैंने कहंदा तू दस पहले। अच्छा, मैं कहा मैं पाकिस्तान दा। अच्छा, आखे असीं दिल्ली ते 50 मील परे आ। अच्छा, दिल्ली से 50 मील परे साडा चक पिंड। ठीक है, असि उत्थे दे आ। असि हिंदुस्तान दे आ। अच्छा अच्छा, ठीक आ जा कर कहंदा यार साडे कोल। अच्छा, कुर्बानी ओवें करदे आ कि असि। अच्छा, बकरे ओवें करदे आ। अच्छा, कोई रुकावट नहीं। अच्छा अच्छा, सही। मिलेरकोट दी रियासत सालम बैठी आ। मिलेरकोट दी रियासत सालम बैठी आ, जिहड़े दिल्ली शाहवाड़ी फकीर ते ਇਹਨਾਂ ਦੇ ਰਿਸ਼ਤੇਦਾਰੀ ਆਉਂਦੇ ਜਾਂਦੇ ਆ, ਇਹਨਾਂ ਦੇ ਆਉਂਦੇ ਆ ਜਾਂਦੇ, ਪਰ ਰਿਸ਼ਤੇਦਾਰ ਬੈਠੇ ਉੱਥੇ ਕੋਟ ਮੇਰੇ ਕੋਟ। ਇਹ ਜਿਹੜੇ ਅੰਗਰੇਜ਼ ਹਕੂਮਤ ਦੇ ਦੌਰ 'ਚ ਕੋਈ ਰੱਖ ਡੱਖ ਨਹੀਂ ਸੀ, ਕੁਰਬਾਨੀਆਂ ਦੀ ਚਾਹੇ ਗਾਈਆਂ ਕਰੀ ਜਾਓ, ਵਿਹੜੇ ਕਰੀ ਜਾਓ, ਮਰਜ਼ੀ ਕਰੀ ਕਰੀ ਜਾਓ। ਰਿਆਸਤਾਂ ਵਿੱਚ ਸੀ, ਰਿਆਸਤ ਅੱਛਾ, ਰਿਆਸਤ ਅੰਬਾਲਾ, ਰਿਆਸਤ ਪਟਿਆਲਾ, ਇਹਨਾਂ ਵਿੱਚ ਕਿਉਂਕਿ ਸਿੱਖਾਂ ਦੀਆਂ ਤੀਆਂ ਇਹ। ਅੱਛਾ, ਇਹ ਰਿਆਸਤਾਂ ਸਿੱਖਾਂ ਦੀਆਂ ਤੀਆਂ।
ਉਹਨਾਂ ਵਿੱਚ ਰੱਖ ਡੱਕ ਤੇ ਉਹਨਾਂ ਦੇ ਹੱਡੀਆਂ ਫੋਲਦੇ ਹੁੰਦੇ ਤੇ ਫਿਰ ਕਿਤੇ ਬਹਿੜੀ ਦਾ ਕੁਛ ਤਾਂ ਨਹੀਂ। ਅੱਛਾ ਆਹੋ ਸਾਡੇ ਜਿਹੜੇ ਅੰਗਰੇਜ਼ੀ ਲੋਕ ਤੇ ਨਾ ਅੰਗਰੇਜ਼ ਚ ਵੱਸਦੇ ਅੰਗਰੇਜ਼ੀ ਤੇ ਰਿਆਸਤਾਂ ਨੂੰ ਸੌਂ ਉੱਥੇ ਉੱਥੇ ਤਾਂ ਪਿੰਡਾਂ ਵਿੱਚ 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 ਵੜਦੇ। ਅੱਛਾ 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 ਐਸਾ ਜ਼ਬਤ ਰਿਆਸਤ ਜਿਹੜੀ ਆ ਨਾ ਰਿਆਸਤ ਦੀ ਇੱਕ ਔਰਤ ਆਉਂਦੀ ਹੁੰਦੀ ਸੀ ਗੁਜਰਾਂ ਵਾਲੇ ਤ੍ਰਿਕੜੀ 'ਚ ਉਹ ਮੈਂ ਵੀ ਚਲੇ ਗਿਆ ਰੱਬੀਆਂ ਹਨੀਫ ਦੇ ਜੂਸੇ ਦਾ ਮਸਾਤ ਆ ਉਹ ਉੱਥੇ ਉਹ ਆਉਂਦੀ ਸੀ ਉੱਥੇ ਹਜੇ ਸਖਸ਼ੀ ਹੈਗੀ ਸੀ ਅਸੀਂ ਕਿਹਾ ਯਾਰ ਤੁਸੀਂ ਸਾਡੀਆਂ ਛੋਲੀਆਂ ਦੇ ਗੋਸ਼ਤ ਕਰਦੇ ਹਾਂ ਅਤੇ ਕਿਆ ਕਰਦੇ ਹਾਂ ਉਹ ਫਿਰ ਨਾ ਮਿਲ ਜਾਂਦੇ ਨੇ ਮੇਲ ਮਿਲਾਪ ਕਰਕੇ ਕਸਾਈ ਕਸੋਈ ਨਾਲ ਰਾਤ ਬਰਾਤ ਜਿਹੜੇ ਗੋਸ਼ਤ ਬਣਾ ਲੈਣਾ ਜਾਣੀ ਉੱਥੇ ਸੀ ਸਖਸ਼ੀ ਤ੍ਰਿਕੜੀ ਕਿਉਂ ਕਿਉਂ ਦੱਸਦਾ ਸਿਰਿਕੜੀ ਆਹ ਨਹੀਂ ਹੈਗਾ ਚਾਚੇ ਨਿਕੇ ਦਾ ਸਾਡੂ ਉੱਥੇ ਰਹਿੰਦਾ ਉਹਦਾ ਮੁੰਡਾ ਇੱਕੋ ਹੀ ਆ ਹਨੀਫ ਉਹਦੀਆਂ ਦੋ ਕੁੜੀਆਂ ਹੁਣ ਇੱਥੇ ਦੂਸਰੇ ਦੇ ਮੁੰਡਿਆਂ ਨੂੰ ਆ ਉਹ ਗੁਜਰਾਲੇ ਗੁਜਰਾਲੇ ਹੁਣ ਵੀ ਮੈਂ ਜਾ ਕੇ ਸ਼ਫੀਕ ਨਾਲ ਦੇ ਕੁੜੀ ਦਾ ਵਿਆਹ ਸਾ ਤੇਰੇ ਹਨੀਫ ਆ ਦਾ ਨਾਲ ਬਾਪ ਨਾਲ ਜੂਸਫ ਦਾ ਅੱਛਾ ਨਾ ਉਹ ਸਿੱਖ ਜਿਹੜੇ ਆ ਬੇਲੀ ਸੀ ਜਿਹੜੇ ਉਹਨਾਂ ਨੇ ਸੁਣਿਆ ਬੜੀ ਅਮਦਾਦ ਕੀਤੀ ਆ ਜਿਹੜੇ ਮੁਸਲਮਾਨਾਂ ਦੀ ਆਣ ਚ ਅੱਛਾ ਜੇ ਤੇਰੀ ਸਿੱਖਾਂ ਨਾਲ ਦੋਸਤੀ ਸੀ ਨਾ ਅੱਛਾ ਤੈਨੂੰ ਕਹਿੰਦਾ ਸਮਾਨ ਦੇ ਦੇ ਸਾਨੂੰ ਅਸੀਂ ਤੈਨੂੰ ਫਿਰ ਬਾਅਦ ਦੇ ਦੇਵਾਂਗੇ ਅੱਛਾ ਅੱਛਾ ਤੈਂ ਆਪਣੇ ਲਿਹਾਜ਼ ਮੁਤਾਬਕ ਦੇ ਦਿੱਤਾ ਅਤੇ ਮੇਰੇ ਲਿਹਾਜ਼ ਵੀ ਦੇ ਦਊਗਾ ਉਹ ਸਾਰਾ ਸਮਾਨ ਪੀ ਗਿਆ ਨਹੀਂ ਵਿੱਚ ਹੈ ਸੀ ਇਮਾਨਦਾਰ ਇਮਾਨਦਾਰ ਦਿੱਤਾ ਹੁਣ ਤਾਂ ਦਿੱਤਾ ਹਾਂ ਇਮਾਨਦਾਰ ਸਾਡਾ ਸਾਡੇ ਪਿੰਡ ਦਾ ਤਾਂ ਦਿੱਤਾ ਨਹੀਂ ਜੀ ਗ੍ਰਾਮਾਂ ਦਾ ਵੀ ਰੋਧੀ ਹੁੰਦਾ ਤਾ ਉਹਦਾ ਸਾਰਾ ਸਮਾਨ ਲੈ ਗਿਆ ਸੀ ਸਿੱਖ ਮੈਨੂੰ ਚੁਕਾਤਾ ਤਾ ਅਸੀਂ ਤੁਹਾਨੂੰ ਕਹਿੰਦਾ ਮਨ ਹੋ ਜੋ ਫਿਰ ਦੇ ਦੇਵਾਂਗੇ ਫਿਰ ਬਥੇਰੀਆਂ ਚਿੱਠੀਆਂ ਪਾ ਰਿਹਾ ਬਾਬਾ ਬਾਰਡਰ ਤੇ ਕੌਣ ਆਉਂਦਾ ਕੌਣ ਕੌਣ ਆਉਂਦਾ ਜੀ ਫਿਰ ਅੱਛਾ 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 ਸਹੀ ਜਿਹੜੀ ਹਿੰਦੁਸਤਾਨ ਦੇ ਆ ਕੇ ਨਾ ਦੁਬਾਰਾ ਹਿੰਮਤ ਨਹੀਂ ਕੀਤੀ ਆ ਵੀ ਕੋਈ ਸ਼ੌਕ ਨਹੀਂ ਕੀਤਾ ਵੀ ਕੋਈ ਪਾਸਪੋਰਟ ਬਣਾ ਕੇ ਫਿਰ ਆਈਏ ਅਤੇ ਗਏ ਆ ਕੋਈ ਬੰਦੇ ਕਿਵੇਂ ਉੱਥੇ ਤੁਸੀਂ ਸੁੱਖ ਨਾਲ ਰਹਿੰਦੇ ਸੀਗੇ ਇੱਥੇ ਠੀਕ ਆ ਹੈਂ ਉੱਥੇ ਤੁਹਾਨੂੰ ਮੌਜਾਂ ਸੀ ਕਿ ਇੱਥੇ ਮੌਜਾਂ ਨੇ ਉੱਥੇ ਮੌਜਾਂ ਸੀਗੀਆਂ ਅਈਸ਼ਾ ਵਾਸ਼ੇ ਦੇਣੀ ਅੱਛਾ ਛੱਡ ਲਿਆਉਣੀ ਪਾਣੀ ਕਿਤੇ ਫੇਰੇ ਨਾ ਬਰੇ ਉੱਥੇ ਮੌਜ ਸੀ ਅੱਛਾ ਬਾਰਸ਼ੀ ਇਲਾਕੇ ਅੱਛਾ ਮੱਝਾਂ ਚਾਰ ਛੜੀਆਂ ਦੁੱਧ ਪੀ ਛੜਨਾ ਅੱਛਾ ਅੱਲਾ ਬੇਲੀ ਖੈਰ ਸਲਾ ਫਸਲ ਪੱਕ ਜਾਣੀ ਵੱਢ ਲਿਆਉਣੀ ਅੱਛਾ ਨਹੀਂ ਨਹੀਂ ਤਾਂ ਨਾ ਸਹੀ ਬਸ ਨਾ ਖਾਲਾ ਕੱਢਣਾ ਨਾ ਪਾਣੀ ਲਾਉਣਾ ਨਾ ਨਹਿਰ ਦੇਖਣੀ ਕੁਛ ਵੀ ਨਹੀਂ ਕਰਨਾ ਹੈ ਨਹੀਂ ਖੂਹ ਤਾਂ ਫਿਰ ਚਲਾਉਂਦੇ ਹੀ ਸੀ ਆਖਰ ਬਾਰਿਸ਼ਾਂ ਰੋਜ਼ ਤਾਂ ਨਹੀਂ ਦੇਖੋ ਜਦੋਂ ਕਿਤੇ ਅੜਾਕਾ ਪੈ ਜਾਣਾ ਥੋੜ੍ਹਾ 8-10 ਦਿਨ ਮੱਕੀ ਪਾਣੀ ਮੰਗਦੀ ਹੁੰਦੀ ਸੀ ਅੱਛਾ ਅੱਛਾ ਉਹ ਫਿਰ ਖੂਹ ਹੁੰਦੇ ਤੇ ਅੱਛਾ ਉਹ ਫਿਰ ਬਲਦਾ ਨਾ ਸਜਾਣੀ ਉਹ ਇੱਕ ਹੋਰ ਸੁਣਦੇ ਤੇ ਤੁਹਾਡੇ ਹੋਸ਼ ਕੇ ਪਹਿਲਾਂ ਅਸੀਂ ਡੋਲ ਖੂਹ ਚ ਨਾ ਬਲਦਾਂ ਦੇ ਪਿੱਛੇ ਲਾ ਦਿੰਦੇ ਉਹ ਡੋਲ ਛੱਡਦੇ ਹੁੰਦੇ ਤੇ ਲੋ ਪਰ ਬੈਠ ਕੇ ਛੱਡ ਬਾਬਾ ਕਿੱਲੀ ਅੱਛਾ ਛੱਡ ਬਾਬਾ ਕਿੱਲੀ ਸਤਮਣ ਪਾਣੀ ਪੈਂਦਾ ਉਹਦੇ ਚ ਅੱਛਾ ਮੈਨੂੰ ਚੜ ਸੱਦੇ ਤੇ ਚੜ ਤੁਹਾਡੇ ਸਾਹਮਣੇ ਗੱਲਾਂ ਕਰੂ ਮੈਂ ਤੁਹਾਡੀ ਪਿੰਡੋਂ ਪਰਚਾਨੀ ਪੀ ਫਿਰ ਉਹ ਤਾਂ ਹੁਣ ਸੁੱਖ ਚ ਆ ਗਏ ਨਾ ਜਿੱਤ ਉਹ ਮਹਾਂ ਵੀਰ ਪਰ ਜਾਉਣੀ ਗੱਲ ਹੈ ਉਹ ਚਾਰ ਸਨਮ ਬਿੱਗਾ ਕਿੱਲਾ ਰਾਜੋ ਰਾਜ ਭਰਾ ਲੈਂਦੇ ਤੇ ਹਾਂ ਅੱਛਾ ਪਰ ਸਤਮਣ ਪੰਡਲ ਤੇ ਯਾਰ ਹਾਂ ਉਹ ਐ ਕੋਲੇ ਕੋਲ ਹੋਣਾ ਰਕਬਾ ਨਾਲ ਹੀ ਜਿੱਥੇ ਮਰਜ਼ੀ ਹੋਵੇ ਅੱਛਾ ਹਾਂ ਇਹ ਗੱਲ ਹੈ ਬਿੱਗਾ ਅਕਸਰ ਉਹ ਇੱਕ ਕਿੱਲੀ ਛੱਡ ਕੇ ਫਿਰ ਡੋਲ ਨੂੰ ਦੇਖੋ ਜੀ ਹੁਣ ਮਰਬੇ ਦੀ ਲਾਈਨ 5 ਕਿੱਲੇ ਆ ਹਾਂ ਪੰਜਵਾਂ ਕਿੱਲੇ ਕਿੱਥੇ ਜਾ ਕੇ ਆਉਂਦਾ ਕਾਫੀ ਦੂਰ ਜਾਂਦਾ ਪੁੱਛੀ ਗੱਲ ਕਿੱਥੇ ਜਾ ਕੇ ਆਉਂਦਾ ਬਸ ਲਾਉਣਾ ਨਹੀਂ ਨਹੀਂ ਉਹ ਡੋਲ ਜਿਹੜਾ ਉੱਥੇ ਕੋਈ ਬਣਿਆ ਹੋਣਾ ਨਾ ਕੋਈ
ਇਵੇਂ ਦੀ ਕੋਈ ਜਗ੍ਹਾ ਜਿਹਦੇ ਵਿੱਚ ਪਾਣੀ ਪਾਉਂਦੇ ਸੀ ਫਿਰ ਅੱਗੋਂ ਚੱਲਦਾ ਸੀ ਸਿਸਟਮ। ਹਾਂ ਦੇਖੋ ਜਿਹੜੇ ਸਾਡੇ ਖੂਹ ਤੇ ਨਾ, ਹਾਂ ਜੌਲਣੀ ਦਾ ਮੀਲ ਫਿਰਦੇ ਤਾਰੇ ਵਾਂਗਰ ਪਾਣੀ ਨਜ਼ਰ ਆਉਂਦਾ। ਅੱਛਾ ਬਹੁਤ ਡੂੰਘਾ, ਬਹੁਤ ਡੂੰਘਾ ਦਾ। ਓਏ ਹੋਏ ਤੇ ਚੜ ਸੁਣਦੇ ਜਿਹੜੀ ਲਾਹ ਹੁੰਦੀ ਇਹੋ ਜਿਹੀ ਮੋਟੀ ਇੱਥੇ ਤੇ ਉਹ ਕਦਮ ਅਗੋਂ ਬੋਲਦੇ ਲੈ ਜਾਣਾ ਖਿੱਚ ਕੇ। ਅੱਛਾ ਅੱਛਾ ਹਲਾਣਾ ਫਿਰ ਸਿਰ ਲੈਣਾ ਖੜੱਪ ਦੇ ਕੇ ਭਰ ਜਾਣਾ ਫਿਰ ਕੀਲੀ ਲਾ ਕੇ ਚੱਲ। ਦੋ ਜੋੜੀਆਂ ਖੜੀਆਂ ਹੁੰਦੀਆਂ ਸੀਗੀਆਂ, ਦੋ ਜੋੜੀਆਂ ਇੱਕ ਮੌਕੇ 'ਤੇ, ਇੱਕ ਲੈ ਕੇ ਚਲੀ ਜਾਂਦੀ ਹੈ, ਇੱਕ ਲੈ ਕੇ ਚਲੀ ਜਾਂਦੀ। ਅੱਛਾ ਕੀਲੀ ਨਾਲ ਦੀ ਨਾਲ ਕੱਢ ਦੇਣੀ, ਨਾਲ ਦੀ ਨਾਲ ਜ਼ਿਆਦਾ ਬੂਥਾ ਚੜ੍ਹ ਜਦੋਂ ਨਹਿਰ ਦਾ ਪਾਣੀ ਹੁੰਦਾ। ਅੱਛਾ ਕਿਆ ਬਾਤ ਹੈ। ਜਿੱਥੇ ਕਤਲ ਹੋਇਆ ਸੀ ਉੱਥੇ ਫਾਂਸੀ ਗੱਡੀ। ਅੱਛਾ ਔਰ ਪਿੰਡਾਂ 'ਚ ਐਲਾਨ ਕੀਤਾ ਫਾਂਸੀ ਚੜ੍ਹਨਾ। ਅੱਛਾ ਉੱਥੇ ਫਾਂਸੀ ਗੱਡੀ, ਉੱਥੇ ਬੰਦਾ ਫਾਂਸੀ ਚਾੜਿਆ। ਅੱਛਾ ਮੁੜ ਕੇ ਕਤਲ ਨਹੀਂ ਹੋਇਆ। ਇਨਸਾਫ਼ ਤਾਂ ਹੈ ਸੀ ਨਾ। ਹਾਂ ਸਹੀ।